ਗੋਨਿਆਂ ਨੇ ਕਿਹੜਾ ਪਿੰਡ ਦੱਸਿਆ ਸੀ? ਨਵਾਂ ਸ਼ਹਿਰ। ਨਵਾਂ ਸ਼ਹਿਰ। ਕੀ ਦਿੱਕਤ ਕੀ ਆ? ਸਿਰ ਪੇਨ ਹੁੰਦਾ। ਸਿਰ ਪੀਣ ਹੁੰਦਾ। ਸਿਰ ਦਰਦ ਹੁੰਦਾ ਕਦੋਂ ਦਾ ਇਹ? ਹਾਂਜੀ, ਪਹਿਲਾਂ ਵੀ ਇਦਾਂ ਦੁਖਦਾ ਸੀ, ਵਿੱਚ ਹਟ ਗਿਆ ਸੀਗਾ। ਅੱਛਾ, ਹਾਂਜੀ, ਹੁਣ ਫੇਸ ਦੁਖਣ ਲੱਗ ਗਿਆ। ਤੁਹਾਨੂੰ ਵੀ ਦੁਖਦੀ ਆ? ਹਾਂਜੀ। ਲੰਮਾ ਸਾਹ ਲਓ, ਲੰਮਾ ਸਾਹ ਲਓ, ਲੰਮਾ ਸਾਹ ਲਓ। ਛੱਡੋ ਛੱਡੋ। ਵਾਹਿਗੁਰੂ ਵਾਹਿਗੁਰੂ ਬੋਲੋ। ਲੰਮਾ ਸਾਹ ਛੱਡੋ। ਵਾਹਿਗੁਰੂ ਫੇਰ ਲੰਮਾ ਸਾਹ ਛੱਡੋ। ਮੁੱਦੇ ਸਾਹਿਬ ਟੀਕਾ ਟੂਕਾ ਲਗਾਉਣਾ ਮੈਨੇ। ਲਓ ਜੀ, ਛੱਡੋ। ਯੈਸ, ਲੰਮਾ ਸਾਹ ਛੱਡੋ। ਯੈਸ, ਵਾਹਿਗੁਰੂ। ਢਿੱਲਾ ਢਿੱਲਾ ਢਿੱਲਾ। ਯੈਸ, ਢਿੱਲਾ। ਯੈਸ ਯੈਸ। ਬੈਠੇ ਹੋ ਜਾਓ। ਢਿੱਲਾ ਛੱਡੋ। Yes. Yes. Lama sa tilla. Yes. Lama sa. Yes. चेक करी कर। उठ के देखी कर। चेक कर। ठीक है? ठीक है। आज थोड़ी हल्की महसूस होती है। क्यों फिर हट गया? हाँ जी। सिर हौला हो गया? हाँ जी। बढ़िया। ये सर्वाइकोजेनिक हेडेक आ। सर्वाइकोजेनिक हेडेक ਨਾਲ ਵੀ ਕੀ ਮਤਲਬ ਸਿਰ ਦਰਦ ਰਹਿਣ ਲੱਗ ਜਾਂਦਾ ਸਰਵਾਈਕਲ ਕਰਕੇ ਕਹਿਣ ਦਾ ਭਾਵ। ਠੀਕ ਆ? ਆਲੇ ਇੱਥੋਂ ਵਾਲੇ ਮਣਕਿਆਂ ਦੀ ਪ੍ਰੋਬਲਮ ਹੁੰਦੀ। ਹਾਂਜੀ। ਵਾਹਿਗੁਰੂ ਵਾਹਿਗੁਰੂ ਇਹ ਵੀ ਕਰ ਦਿੰਦੇ ਆਪਾਂ, ਚਿੰਤਾ ਨਾ ਕਰ। ਕੋਈ ਬੈਠਕ ਦਾ ਕੰਮ ਤਾਂ ਨਹੀਂ? ਨਹੀਂ ਭਾਈ। ਕੋਈ ਸਿਲਾਈ ਕਢਾਈ ਦਾ ਕੰਮ ਤਾਂ ਨਹੀਂ? ਚਲੋ ਲੈ ਪੈਰ ਦੇ ਗੋਡਾ ਵੀ ਦੇਖ ਲੈ। ਢਿੱਲਾ ਢਿੱਲਾ ਢਿੱਲਾ। ਯੈਸ, ਫੇਰ ਢਿੱਲਾ। ਗੁੱਡ ਬॉय। ਢਿੱਲਾ ਢਿੱਲਾ। ਯੈਸ, ਉੱਠ ਕੇ ਦੇਖ। ਗੋਡਾ ਦੇਖ। ਹੌਲਾ ਜਿਹਾ ਹੋ ਗਿਆ? ਹਾਂਜੀ। ਹਟ ਗਿਆ? ਹਾਂਜੀ। ਬਹਿ ਜਾ ਕਰੀ ਐਵੇਂ ਕੀ ਕਰਦੀ ਕਿਤੇ ਹੁਣ ਆਪਾਂ ਬੀਬੀ ਕਾਹ ਚਿੰਤਾ ਕਰਦੀ ਆ। ਪੈ ਸਿੱਧੀ ਪੈ। ਕਿੰਨੇ ਦਿਨ ਇੱਥੇ ਆ? ਇਹ ਕੱਲ ਦੀ ਦੇ। ਪੰਜ ਜਿਹੜੀ ਇੱਥੇ ਆ? ਹਾਂਜੀ। ਪਰਸੋਂ ਜਾਣਾ? ਹਾਂਜੀ। ਚਲੋ ਜਾ ਪੌੜੀਆਂ ਚੜ ਕੇ ਦੇਖ। ਫੋਟੋ ਚੈੱਕ ਕਰ ਲਿਆ? ਹਾਂਜੀ। ਹੁਣ ਤਾਂ ਨੇੜੇ ਆ? ਹਾਂਜੀ। ਚਲੋ ਹਾਂਜੀ ਜੋ ਕਿ ਸਾਨੂੰ ਕਿਹੜਾ ਕਿ ਨਹੀਂ ਹਟਿਆ ਦੱਸ ਮੈਨੂੰ। ਹਾਂਜੀ ਹਟਿਆ। ਹਟਿਆ ਮੁੱਦੇ ਪਾਓ। ਜੇਦੀ ਆਏ ਪੁੱਛਦੇ ਆ ਵੀ ਹੁਣ ਹਟਿਆ ਕਿ ਨਹੀਂ ਹਟਿਆ। ਆਏ ਕਿ ਗੁੰਨੇ ਨੇ ਗਈ ਸੀ। ਪੂਰਾ ਜ਼ਿਆਦਾ ਹੀ ਰਹਿਣਾ ਚਾਹੀਦਾ। ਜੇ ਰਾਮ ਆ ਜਾਵੇ ਤਾਂ ਜ਼ਿਆਦਾ ਹੀ ਰਹਿਣਾ ਚਾਹੀਦਾ। ਰਾਤ ਤੋਂ ਬਾਅਦ ਭੁੱਲ ਜਾਂਦਾ ਅਗਲਾ। ਨਹੀਂ ਭੁੱਲਦੇ। ਨਹੀਂ ਭੁੱਲਦੇ। ਢਿੱਲਾ ਛੱਡ ਢਿੱਲਾ ਢਿੱਲਾ ਬਸ। ਉਦੋਂ ਨੂੰ ਕੰਮ ਕਰ ਲੈ ਮੈਨੂੰ ਰਾਮ। Yes. ਢਿੱਲਾ ਛੱਡ। Loose, loose. Yes. ਉੱਠ ਕੇ ਦੇਖ। ਹਾਂਜੀ ਸਾਰਾ। ਚਲ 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 ਉੱਠ ਕੇ ਦੇਖ ਬਈ। ਠੀਕ ਆ? ਚੁੱਕ ਕੇ ਦੇਖ ਲਾ। ਪਹਿਲਾਂ ਪੇਜ ਹੀ ਸੀ। ਹਟ ਗਿਆ ਹੁਣ? ਪੱਕੀ ਗੱਲ ਹੈ? ਖੁਸ਼ ਹੈ ਪੂਰੀ? ਬੋਲ ਵਾਹਿਗੁਰੂ। ਹਾਂ ਚਲੋ।